ਅੱਜ ਮੈਂ ਆਪ ਨੂੰ ਮੇਰੇ ਹੀ ਇੱਕ ਸਵੇਰ ਦੇ ਸੁਪਨੇ 'ਤੇ ਆਧਾਰਿਤ ਹਾਇਬਨ ਸੁਣਾਵਾਂਗੀ। ਇਸ ਸੁਪਨੇ ਵਿੱਚ ਜੋ ਮੈਂ ਮਹਿਸੂਸ ਕੀਤਾ ਹੈ ਉਸ ਦਾ ਅਹਿਸਾਸ ਹੁਣ ਵੀ ਮੈਂ ਆਪਣੇ ਪੋਟਿਆਂ 'ਤੇ ਮਹਿਸੂਸਦੀ ਹਾਂ। ਫੇਰ ਜੀ ਤਿਆਰ ਹੋ ਮੇਰਾ ਅੱਜ ਦਾ ਹਾਇਬਨ ਸੁਣਨ ਲਈ। ਲਓ ਪੇਸ਼ ਹੈ ਹਾਇਬਨ ਮਲੂਕ ਜਿਹੀ ਪਰੀ। ਰਾਤ ਦਾ ਪਿਛਲਾ ਪੱਖ ਸੀ, ਪਰ ਅਜੇ ਸੂਰਜ ਧਿਆਉਣ ਦਾ ਵੇਲਾ ਨਹੀਂ ਹੋਇਆ ਸੀ। ਸੂਰਜ ਤਾਂ ਅਜੇ ਵੀ ਕਿਸੇ ਗੂੜੀ ਨੀਂਦਰ ਵਿੱਚ ਸੁੱਤਾ ਪਿਆ ਸੀ। ਘਰੇ ਇਕੱਲੀ ਹੋਣ ਕਰਕੇ ਅੱਜ ਫੇਰ ਉਸਦੀ ਨੀਂਦ ਉਖੜ ਗਈ ਸੀ। ਉਸਨੇ ਪਰਦਾ ਪਿਛਾਂਹ ਸਰਕਾਇਆ। ਇਉਂ ਲੱਗ ਰਿਹਾ ਸੀ ਜਿਵੇਂ ਅੰਬਰ ਤਾਂ ਅਜੇ ਵੀ ਨੀਂਦ ਵਿੱਚ ਬੇਹਰਕਤ ਡੂੰਘੇ ਸਾਹ ਲੈ ਰਿਹਾ ਹੋਵੇ, ਪਰ ਤਾਰਿਆਂ ਦੀ ਚਮਕੀਲੀ ਨਕਾਸ਼ੀ ਅੰਬਰ ਦੀ ਸੁਸਤੀ 'ਤੇ ਪਰਦਾ ਤਾਣ ਰਹੀ ਸੀ। ਉਸ ਆਕਾਸ਼ ਨਕਾਸ਼ੀ ਵਿੱਚੋਂ ਉਸਨੂੰ ਕਈ ਚਿਹਰੇ ਨਜ਼ਰ ਤਾਂ ਆਏ, ਪਰ ਪੂਰਨ ਰੂਪ ਵਿੱਚ ਕੋਈ ਵੀ ਸਾਕਾਰ ਨਾ ਹੋ ਸਕਿਆ। ਉਹ ਕਦੇ ਕੋਈ ਚਿਹਰਾ ਕਿਆਸਦੀ ਤੇ ਕਦੇ ਕੋਈ ਹੋਰ। ਹੁਣ ਉਹ ਮੁੜ ਬਿਸਤਰ 'ਤੇ ਆਣ ਬੈਠੀ ਸੀ। ਕਮਰੇ ਦੀ ਕੰਧ ਘੜੀ 'ਤੇ ਨਜ਼ਰ ਪੈਂਦਿਆਂ ਹੀ ਉਸਦੀ ਸੋਚ ਉਸ ਪਲ ਦੀਆਂ ਜਮ੍ਹਾਂ ਤਕਸੀਮਾਂ ਵਿੱਚ ਉਲਝੀ ਦੂਰ ਦਰੇਡੇ ਪੜ੍ਹਦੇ ਆਪਣੇ ਬੱਚਿਆਂ ਕੋਲ ਜਾ ਅੱਪੜੀ ਸੀ। ਉਹ ਸੋਚ ਰਹੀ ਸੀ ਕਿ ਮੇਰੇ ਬੱਚਿਆਂ ਕੋਲ ਭਲਾ ਹੁਣ ਕੀ ਵਕਤ ਹੋਵੇਗਾ। ਪਾਣੀ ਦਾ ਘੁੱਟ ਪਰ ਉਹ ਅਵਚੇਤਨ ਹੀ ਉਹਨਾਂ ਨਾਲ ਗੱਲੀ ਲੱਗ ਗਈ। ਉਹ ਮਨ ਹੀ ਮਨ ਉਹਨਾਂ ਨਾਲ ਗੱਲਾਂ ਕਰਦੀ ਹੁੰਗਾਰੇ ਭਰਨ ਲੱਗੀ। ਉਸਦਾ ਅਸੀਮ ਮਨ ਉਹਨਾਂ ਨੂੰ ਸਫਲਤਾ ਦਾ ਨਵਾਂ ਵਰਕਾ ਬਣਨ ਦੀਆਂ ਦੁਆਵਾਂ ਦੇ ਰਿਹਾ ਸੀ, ਪਰ ਫੇਰ ਵੀ ਘੜੀ ਮੁੜੀ ਉਸਦੀ ਨਿਗਾਹ ਸਾਹਮਣੇ ਲਟਕਦੀ ਕੰਧ ਘੜੀ 'ਤੇ ਜਾ ਟਿਕਦੀ ਸੀ। ਘੜੀ ਦੀ ਟਿਕ ਟਿਕ ਨਿਰੰਤਰ ਜਾਰੀ ਸੀ। ਹੁਣ ਉਹ ਮੁੜ ਸੌਣ ਦੀ ਅਸਫਲ ਕੋਸ਼ਿਸ਼ ਵੀ ਕਰ ਰਹੀ ਸੀ, ਪਰ ਨੀਂਦ ਤਾਂ ਜਾਣੋ ਕਿਧਰੇ ਖੰਭ ਲਾ ਕੇ ਉੱਡ ਗਈ ਸੀ। ਉਸਦੀ ਸੰਧੂਰੀ ਖਿਆਲ ਉਡਾਰੀ ਵਿੱਚ ਕਿੰਨਾ ਸਮਾਂ ਬੀਤ ਗਿਆ, ਸ਼ਾਇਦ ਉਸਨੂੰ ਕੋਈ ਅੰਦਾਜ਼ਾ ਹੀ ਨਹੀਂ ਸੀ। ਪਤਾ ਨਹੀਂ ਉਹ ਕਿਹੜੀਆਂ ਸੋਚਾਂ ਵਿੱਚ ਗਲਤਾਨ ਕਿੱਥੇ ਕਿੱਥੇ ਤੇ ਕਿਸ ਕਿਸ ਨਾਲ ਗੱਲਾਂ ਕਰਦੀ ਹੁੰਗਾਰੇ ਭਰਦੀ ਰਹੀ। ਉਹ ਹਰ ਸ਼ਖਸ ਨੂੰ, ਹਰ ਚਿਹਰੇ ਨੂੰ ਆਪਣੇ ਸਾਹਵੇਂ ਹੀ ਚਿਤਵ ਰਹੀ ਸੀ। ਹੁਣ ਕਦੇ ਕਦੇ ਬਨੇਰੇ 'ਤੇ ਠੂੰਗਾ ਮਾਰਦੇ ਪੰਛੀਆਂ ਦੀਆਂ ਆਵਾਜ਼ਾਂ ਉਸਨੂੰ ਸੁਣਾਈ ਦੇ ਜਾਂਦੀਆਂ। ਫਿਰ ਕੁਝ ਦੇਰ ਬਾਅਦ ਤਾਜ਼ੀ ਹਵਾ ਦਾ ਕੋਈ ਬੁੱਲਾ ਪਰਦੇ ਵਿੱਚੋਂ ਝਰਦਾ ਮਹਿਸੂਸ ਹੋਇਆ। ਇਹ ਕੋਈ ਅਕਹਿ ਮਿੱਠੇ ਸੁਰ ਵਿੱਚ ਭੇਤ ਦੀਆਂ ਬਾਤਾਂ ਪਾਉਂਦਾ ਉਸਦੀ ਰੂਹ ਨੂੰ ਸੁਪਨਈ ਨੀਲੇ ਖਲਾਅ ਵਿੱਚ ਲੈ ਜਾਂਦਾ ਜਾਪਿਆ। ਲੱਗਦਾ ਸੀ ਕਿ ਹੁਣ ਉਸਨੂੰ ਨੀਂਦ ਦੇ ਝੂਟੇ ਆਉਣ ਲੱਗੇ ਤੇ ਜਾਣੋ ਉਹ ਸੌਂ ਗਈ ਸੀ। ਕਿਹੀ ਸੀ ਇਹ ਨੀਂਦ ਦੀ ਲੋਰ, ਕਿਹੀ ਸੀ ਇਹ ਨੀਂਦ ਦੀ ਲੋਰ, ਤੱਕੀ ਉਸ ਚਾਨਣ ਲਿਸ਼ਕੋਰ। ਜਾਗੋ ਮੀਚੀ ਵਿੱਚ ਉਸਨੂੰ ਪਤਾ ਹੀ ਨਾ ਲੱਗਾ ਕਿ ਕਦੋਂ ਉਹ ਉਸਦੀ ਬੁੱਕਲ ਵਿੱਚ ਆਣ ਸਮੋਈ ਸੀ। ਜੂਹੀ ਦੇ ਫੁੱਲ ਵਰਗੀ, ਨਿਰੀ ਮੋਮ ਦੀ ਗੁੱਡੀ ਜਿਹੀ। ਉਹ ਤਾਂ ਕੋਈ ਕੋਕਾਫ ਦੀ ਹੂਰ ਲੱਗ ਰਹੀ ਸੀ, ਪੁਰੇ ਦੀ ਪਾਉਣ ਵਰਗੀ, ਨੀਝ ਲਾ ਕੇ ਤਰਾਸ਼ੀ ਸੰਗਮਰਮਰ ਦੀ ਸੋਹਣੀ ਮੂਰਤ ਜਿਹੀ। ਉਹ ਕੋਈ ਹੋਰ ਨਹੀਂ ਸੀ, ਉਹ ਤਾਂ ਉਸਦੀ ਹੀ ਧੀ ਸੀ। ਕਹਿੰਦੇ ਨੇ ਕਿ ਜਦੋਂ ਚਾਵਾਂ ਦਾ ਨਿਉਂਦਾ ਅਚਾਨਕ ਝੋਲੀ ਆਣ ਪੈਂਦਾ ਤਾਂ ਦਿਲੀ ਉਮਾ ਆਪੂ ਹੀ ਹੁਲਾਰੇ ਲੱਗ ਪੈਂਦੇ ਨੇ। ਤੂੰ ਇੰਨੇ ਸਾਜਰੇ ਕਿਵੇਂ ਆ ਗਈ? ਤੂੰ ਤਾਂ ਅਜੇ ਠਹਿਰ ਕੇ ਆਉਣਾ ਸੀ, ਪਰ ਫੇਰ ਵੀ ਮੈਂ ਤਾਂ ਤੈਨੂੰ ਹੀ ਉਡੀਕ ਰਹੀ ਹਾਂ। ਇੱਕੋ ਸਾਹ ਉਹ ਬੋਲੀ ਹੀ ਜਾ ਰਹੀ ਸੀ। ਉਸਦੇ ਆਉਣ ਦੀ ਖੁਸ਼ੀ ਵਿੱਚ ਟੁੱਬੀਆਂ ਲਾਉਂਦੀ ਉਹ ਇਹਨਾਂ ਸੁਹਾਵਣੇ ਪਲਾਂ ਸੰਗ ਇਕਮਿਕ ਹੋਣਾ ਲੋਚ ਰਹੀ ਸੀ। ਉਹ ਲੋਚ ਰਹੀ ਸੀ ਕਿ ਇਹ ਪਲ ਕਦੇ ਵੀ ਖਤਮ ਨਾ ਹੋਵਣ। ਮਾਂ ਦੇ ਅਮੁਕ ਅਹਿਸਾਸਾਂ ਦੀ ਲੜੀ ਨੂੰ ਤੋੜਦਿਆਂ ਨਿਕੜੀ ਬੋਲੀ, ਮੈਂ ਲੰਮਾ ਸਫ਼ਰ ਕਰਕੇ ਆਈ ਹਾਂ, ਤੁਸੀਂ ਉੱਠਣਾ ਨਹੀਂ ਅਜੇ ਵੀ ਇੱਥੇ ਸੁੱਤੇ ਪਏ ਹੋ। ਬਾਹਰ ਵੇਖੋ, ਬਾਹਰ ਵੇਖੋ ਤਾਂ ਸਹੀ, ਚਿੜੀਆਂ ਤੁਹਾਨੂੰ ਉਡੀਕ ਰਹੀਆਂ ਨੇ। ਸੁਬਕ ਜਿਹੀ ਮੁਸਕਾਨ ਬਖੇਰਦਿਆਂ ਉਸਨੇ ਮਾਂ ਨੂੰ ਹਿਲਾਉਣਿਆ।
ਤੈਨੂੰ ਕੀ ਲੱਗਾ ਮੈਂ ਸੁੱਤੀ ਪਈ ਆਂ? ਮੈਂ ਤਾਂ ਅੱਜ ਸਵਖਤੇ ਹੀ ਉੱਠ ਖਲੋਈ ਸੀ। ਹੁਣ ਤਾਂ ਮੈਂ ਐਵੇਂ ਹੀ ਅੱਖਾਂ ਮੀਚੀ ਪਈ ਆਂ, ਮੈਨੂੰ ਸਭ ਸੁਣਾਈ ਦੇ ਰਿਹਾ। ਪੱਤਿਆਂ ਦੀ ਸਰਸਰ, ਚਿੜੀਆਂ ਦਾ ਚਹਿਕਣਾ ਤੇ ਤੇਰੀ ਆਮਦ ਵੀ। ਠਹਿਰ ਜਾ, ਪਹਿਲਾਂ ਮੈਨੂੰ ਹੱਥ ਲਾ ਕੇ ਵੇਖ ਲੈਣ ਦੇ ਕਿ ਤੂੰ ਸੱਚੀ ਆ ਗਈ। ਉਸਨੇ ਮੁੜ ਜ਼ੋਰ ਦੀ ਅੱਖਾਂ ਭੀਚਦਿਆਂ ਪਹਿਲਾਂ ਆਪਣੇ ਪੋਟਿਆਂ ਨਾਲ ਉਸਦੇ ਨਾਜ਼ੁਕ ਜਿਹੇ ਮੁਖੜੇ ਨੂੰ ਸਹਿਲਾਇਆ ਤੇ ਫੇਰ ਉਸਦੇ ਸਿਰ ਤੇ ਹੱਥ ਫੇਰਿਆ। ਉਸ ਗੁਲਾਬੀ ਪਰੀ ਨੇ ਆਪਣੀ ਮਾਂ ਦੇ ਅੰਦੇਸ਼ੇ ਨੂੰ ਯਕੀਨੀ ਬਣਾਉਂਦਿਆਂ ਕਿਹਾ, ਮੈਂ ਦੂਰ ਹੀ ਕਦੋਂ ਸਾਂ, ਮੈਂ ਤਾਂ ਹਮੇਸ਼ਾ ਹੀ ਆਪ ਦੇ ਕੋਲ ਹਾਂ। ਅੱਖਾਂ ਖੋਲ ਕੇ ਮੈਨੂੰ ਵੇਖੋ ਤਾਂ ਸਹੀ। ਚਲੋ ਬਾਹਰ ਧੁੱਪੇ ਬੈਠੀਏ ਤੇ ਚਿੜੀਆਂ ਨੂੰ ਝੋਕ ਪਾਈਏ। ਹੁਣ ਉਸਦੀ ਆਮਦ ਦਾ ਯਕੀਨ ਪੱਕਾ ਹੋ ਗਿਆ ਸੀ। ਸੁਪਨੇ ਕੇ ਹੀ ਤੂੰ ਮਹਿਕ ਬਿਖੇਰੀ, ਸੁਪਨੇ ਕੇ ਹੀ ਤੂੰ ਮਹਿਕ ਬਿਖੇਰੀ, ਰੂਹ ਹੁਣ ਵੀ ਖੁਸ਼ਬੂ ਖੁਸ਼ਬੂ ਮੇਰੀ। ਉਸਨੇ ਅੱਖਾਂ ਖੋਲੀਆਂ। ਕੰਧ ਘੜੀ 7 ਵਜਾ ਰਹੀ ਸੀ। ਖਿੜਕੀ ਦੀਆਂ ਚੀਥਾਂ ਰਾਹੀਂ ਆਉਂਦੀਆਂ ਧੁੱਪ ਕਿਰਨਾਂ ਕਮਰੇ ਨੂੰ ਭਰ ਰਹੀਆਂ ਸਨ। ਵਿਹੜੇ ਵਿੱਚ ਪੰਛੀਆਂ ਦੀ ਭਰਪੂਰ ਚਹਿਕ ਸੁਣਾਈ ਦੇ ਰਹੀ ਸੀ। ਉਸ ਸੁਪਨਈ ਅੱਖਾਂ ਮਲਦਿਆਂ ਇੱਧਰ ਉੱਧਰ ਤੱਕਿਆ। ਕਮਰੇ ਵਿੱਚ ਉਸ ਕੋਲ ਕੋਈ ਨਹੀਂ ਸੀ। ਸੁਪਨਾ ਤੇ ਹਕੀਕਤ ਰਲ ਗੱਡ ਹੁੰਦੇ ਜਾਪ ਰਹੇ ਸਨ। ਉਸਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਜੋ ਹੁਣੇ-ਹੁਣੇ ਉਸਨੇ ਗੱਲਾਂ ਕੀਤੀਆਂ, ਧੀ ਨੂੰ ਛੋਹ ਕੇ ਮਹਿਸੂਸ ਕੀਤਾ, ਇਹ ਮਹਿਜ਼ ਇੱਕ ਸੁਪਨਾ ਸੀ। ਉਸਦਾ ਆਪਾ ਕੁਝ ਪਲਾਂ ਲਈ ਖੁਦ ਵਿੱਚੋਂ ਮਨਫੀ ਸੀ। ਉਹ ਅਜੇ ਵੀ ਕਮਰੇ ਵਿੱਚ ਇੱਧਰ ਉੱਧਰ ਵੇਖ ਰਹੀ ਸੀ, ਉਸਨੂੰ ਲੱਭ ਰਹੀ ਸੀ। ਉਸਦੇ ਪੋਟਿਆਂ ਨੂੰ ਅਜੇ ਵੀ ਉਸ ਪੁਰੇ ਦੀ ਪੌਣ ਵਰਗੀ ਮਲੂਕ ਜਿਹੀ ਪਰੀ ਦੀ ਆਮਦ ਦੀ ਛੋਹ ਮਹਿਸੂਸ ਹੋ ਰਹੀ ਸੀ। ਉਹ ਚੌਗਿਰਦੇ ਵਿੱਚ ਫੈਲੀ ਸੰਦਲੀ ਖੁਸ਼ਬੋਈ ਨੂੰ ਆਪਣੇ ਸਾਹਾਂ ਵਿੱਚ ਸਮੇਟਣਾ ਲੋਚਦੀ ਸੀ। ਪੁਰੇ ਦੀ ਪੌਣ, ਮਹਿਕਿਆ ਚੁਫੇਰਾ, ਕੁਜਾ ਆਮਦ। ਪੁਰੇ ਦੀ ਪੌਣ, ਮਹਿਕਿਆ ਚੁਫੇਰਾ, ਕੁਜਾ ਆਮਦ।